जी सत श्री अकाल भी जिहड़ा सत श्री अकाल हो गया। कल कुड़ियां ते भी कहंदियां सत श्री अकाल जी, सत श्री अकाल भी जिहड़ा सत श्री अकाल हो गया। मम्मी नूं मॉम हो गया, डैडी नूं जां बापू डैड हो गया। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ। ਮੈਨੂੰ ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ। ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਜੀ ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਹਾਂ ਤੋਰ ਲੋ ਛੇਤੀ, ਅੱਗੇ ਕ ਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਹਾਂ ਬਹਿ ਜਾਓ। ਹਾਂ ਤੋਰ ਲੋ ਵੀ ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ, ਗੀ ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਵੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਕਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ?
ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਝ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਝ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ। ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਜਿਵੇਂ ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ, ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी जो बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ 'ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੈਂਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ,
ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਜੀ। ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ, ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ, ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ, ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਬਿਲਕੁਲ, ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ, ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਂਦੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਆ, ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ, ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਆ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਆ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ। ਜੀ, ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ, ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ,
ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਲੈ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਵੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ। ਫਿਰ ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਤੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਆ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਮੈਂ ਕੁੜੀਆਂ ਵੱਲਦੀ ਆ। ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ, ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਫਿਰ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਵਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ 'ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ।
ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਚਾੜਿਓ ਆਜੋ ਭੈਣ ਜੀ, ਆਹ ਸੀਟ ਖਾਲੀ ਆ ਆਪਣਾ, ਇੱਥੇ ਬਹਿ ਜਾਓ। ਹਾਂ ਬਹਿ ਜਾਓ ਹਾਂ, ਤੋਰ ਲਓ ਵੀ ਤੋਰ ਲਓ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ
ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਸਿੱਧੀ ਬੋਲ ਕੇ ਤੇ ਗਾਂ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ ਤੇ ਬਾਅਦ ਦੱਸ ਵੀ ਜੇ ਮੈਂ ਸਿੱਧੀ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਹੀ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਸਿੱਧਾ ਬੋਲੋ। ਸਿੱਧਾ ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਹੈ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ। ਜੀ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਮੈਂ ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ, ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਹੁਣ ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली किन्नी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ। ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ ਔਰਤ ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਮੈਂ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ। ਜੀ, ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਭ ਕੁਝ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ। ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹਦਾ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ। ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ। ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ।
ਸੋ ਵੋਲਵੋ ਜੱਟੀ ਜੀ ਤੁਹਾਡਾ ਬਹੁਤ ਸ਼ੁਕਰੀਆ। ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜਾਈਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ। ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਵਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ, ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਬਹਿ ਜਾਓ। ਤੋਰ ਲੋ ਵੀ, ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ, ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ। ਤੁਸੀਂ
ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ ਦੋ ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ? ਹਾਂਜੀ, ਮਾਸੀ ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ, ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਵੀ ਪਤਾ ਨਹੀਂ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ, ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ। ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ। ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ। ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਸੇ ਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ।
ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਦੇ ਨੇ, ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ, ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोल दिए ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਤੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ। ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ।
ਤਾਂ ਮੈਂ ਬੜਾ ਲੱਕੀ ਫੀਲ ਕਰਦੀ ਆ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ ਫਿਰਦੇ। ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਹੈ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲ ਦੀ ਆ,
ਮੈਂ ਕੁੜੀਆਂ ਵੱਲਦੀਆਂ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ ਮਤਲਬ, ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ। ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵਲਵਾ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ ਕੁੜੇ। ਹੁਣ ਕੁੜੀਆਂ ਵਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ। ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ। ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ। ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਜੀ ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ। ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਬਹਿ ਜਾਓ। ਤੋਰ ਲੋ ਵੀ, ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ। ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇੰਨਾ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ, ਮਾਸੀ ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ।
ਹਾਂ ਪਤਾ ਕੀ ਗੱਲ ਆ, ਪਤਾ ਵੀਰ ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ ਨਾਲ, ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਕਿੱਥੇ, ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ, ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ, ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ, ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ
ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਇਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोल दिए ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली इन्नी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਤੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ ਸੋ ਜਿਹੜੇ ਗਲਤ ਕਮੈਂਟ ਕਰਦੇ ਆ ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਤਾਂ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਂਦੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਮੈਂ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ
ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ, ਔਰ ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ, ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ ਫਿਰਦੇ। ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਤੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ, ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ, ਵੀ ਤੁਸੀਂ ਵੀ ਸੁਧਰ ਜਾਓ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ।
ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ ਕੁੜੇ। ਹੁਣ ਕੁੜੀਆਂ ਨਾਲ ਦੀ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ। ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ। ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਜੀ ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ। ਹਾਂ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ। ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਹਾਂ ਬਹਿ ਜਾਓ। ਹਾਂ ਤੋਰ ਲੋ ਵੀ ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ। ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇੰਨਾ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਮਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ, ਕੀ ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਵੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਕਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ 'ਚ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ
ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਝ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਝ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ। ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਸੇ ਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ ਮੈਂ ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ, ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोल दिए ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ 'ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੈਂਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ।
ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਜੀ। ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ, ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ, ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ, ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਆ, ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ, ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਆ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਦੇਖੋ, ਸ਼ਾਇਦ ਹੁਣ ਤੱਕ ਮੈਂ ਵੀ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ। ਜੀ, ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ, ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ
ਤੇ ਸਾਡਾ ਫੌਜੀ ਵਧੀਆ ਨਹੀਂ ਹੈਗਾ, ਮੈਨੂੰ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਲੈ ਕਿ ਫੌਜੀ ਫੌਜੀਆਂ ਨੇ ਹੁਣ ਤੁਹਾਨੂੰ ਤੁਹਾਨੂੰ ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਨਹੀਂ, ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ। ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ। ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ। ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ, ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਫਿਰ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ। ਹਾਂ, ਤੋਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ
ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਆਜੋ ਚਾੜਿਓ ਚਾੜਿਓ ਆਜੋ ਆਜੋ ਭੈਣ ਜੀ ਆਹ ਸੀਟ ਖਾਲੀ ਆ ਆਪਣਾ ਇੱਥੇ ਬਹਿ ਜਾਓ। ਹਾਂ ਬਹਿ ਜਾਓ ਹਾਂ ਤੋਰ ਲਓ ਵੀ ਤੋਰ ਲਓ ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ ਆ ਮੇਰੇ ਨਾਲ ਇੱਕ ਆਈ ਆ ਭੈਣ ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ ਇਹਨਾਂ ਨਾ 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 ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ ਦੋ ਨਾਮਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚ ਆਓ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਕਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ। ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ
ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਸਿੱਧੀ ਬੋਲ ਕੇ ਤੇ ਗਾਂ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ। ਤੇ ਬਾਅਦ ਦੱਸ ਵੀ ਜੇ ਮੈਂ ਸਿੱਧੀ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਦੱਸ, ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ। ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਸਿੱਧਾ ਬੋਲੋ। ਸਿੱਧਾ ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ। ਜੀ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਜਿਵੇਂ ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਵਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी जो बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ, ਸੋ ਜਿਹੜੇ ਗਲਤ ਕਮੈਂਟ ਕਰਦੇ ਆ ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ, ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਂਦੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਮੈਂ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਵੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ। ਫਿਰ ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ, ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ।
ਸੋ ਵੋਲਵੋ ਜੱਟੀ ਜੀ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ, ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਫਿਰ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਵਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ, ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਬਹਿ ਜਾਓ। ਤੋਰ ਲੋ ਵੀ, ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ, ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਤੁਸੀਂ
ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ ਦੋ ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ? ਹਾਂਜੀ, ਮਾਸੀ ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ, ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚ ਆਓ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ, ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨਹੀਂ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ 'ਚ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ, ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂਹ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ, ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂਹ ਚੱਲ ਜੂੰਗੀ ਤੇ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਮੈਂ
ਵੇ ਲਹੂ ਪੀਣਿਆ, ਵੇ ਟੁੱਟ ਪੈਣਿਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ, ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਹੁਣ ਕੁੜੀਆਂ ਵਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी जो बोलती है दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ। ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਂਦੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ
ਸ਼ਾਇਦ ਮੈਂ ਵੀ ਹੁਣ ਤੱਕ ਮੈਂ ਵੀ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨਾਲ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀਣਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹਦਾ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇੱਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ,
ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ ਮਤਲਬ, ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ ਕੁੜੀਆਂ। ਹੁਣ ਕੁੜੀਆਂ ਵਾਲ ਦੀ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ। ਹਿੰਦੀ 'ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ। ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਬਹਿ ਜਾਓ। ਤੋਰ ਲੋ ਵੀ, ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ, ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ, ਮਾਸੀ ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ
ਚੱਲ ਜਾਨੀ ਆ ਬੱਸ ਤੇ ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ ਉਹ ਅੰਤਰੀ ਪਤਾ ਨਹੀਂ ਕਿੱਥੇ ਇੰਨਾ ਭੀੜ ਭੜੱਕਾ ਤੇ ਇੰਨਾ ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ ਤੇ ਮੈਂ ਵੀ ਪੈਸੇ ਦੇ ਦਿੱਤੇ ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ ਤੇ ਹੁਣ ਵੀਰ ਕੋਈ ਗੱਲ ਨਹੀਂ ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ ਉਹਦੇ ਪੈਸੇ ਵਾਪਸ ਵੀ ਲੈਣੇ ਆ ਇਹ ਤਾਂ ਮੈਂ ਲਵਾਂਗੀ ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ ਜੀ ਜੀ ਬਿਲਕੁਲ ਅੱਛਾ ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ ਕੀ ਸੀਗਾ ਉਦੋਂ ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ ਮੈਨੂੰ ਆਪ ਨਹੀਂ ਪਤਾਗਾ ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ ਅਚਾਨਕ ਹੀ ਹੋ ਜਾਂਦੀਆਂ ਕਈ ਵਾਰੀ ਲੋਕ ਮਿਹਨਤ ਕਰਦੇ ਆ ਲੋਕ ਸੋਚਦੇ ਲੋਕ ਪਲਾਨ ਕਰਦੇ ਚੀਜ਼ਾਂ ਲਈ ਮੈਂ ਇੱਕ ਸਿੰਪਲ ਜੀ ਕੁੜੀ ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ ਤੇ ਮੈਂ ਹੌਲੀ ਸਟਾਰਟ ਕੀਤਾ ਫਿਰ ਮੈਂ ਮਾਸੀ ਬਣੀ ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ ਅਸੀਂ ਸਟੋਰੀਆਂ ਬਣਾਉਣੀਆਂ ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ ਤੇ ਫਿਰ ਹੌਲੀ ਜਦੋਂ ਲੋਕਾਂ ਨੂੰ ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ ਮਾਲਵਾ ਦੁਆਬਾ ਇਹ ਸਾਰੇ ਤਰੀਕਿਆਂ ਦੇ ਮੈਂ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ ਚੇਂਜ ਹੋ ਜਾਂਦਾ ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ ਸਹੀ ਗੱਲ ਹੈ ਬਿਲਕੁਲ ਸਹੀ ਸੁਣਦਾ ਕੋਈ ਨਹੀਂ ਨਾ ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ ਮਾਝੇ ਦੀ ਮੇਰੀ ਮੰਮੀ ਆ ਦੁਆਬੇ 'ਚ ਮੈਂ ਪੈਦਾ ਹੋਈ ਦੁਆਬੇ ਮੇਰੇ ਮਤਲਬ ਡੈਡੀ ਮੇਰੇ ਮੈਂ ਪੈਦਾ ਹੋਈ ਉੱਥੇ ਤੇ ਮਾਲਵੇ 'ਚ ਮੈਂ ਵਿਆਹੀ ਆ ਅੱਛਾ ਹਾਂਜੀ ਮਤਲਬ ਤੁਹਾਡੀ ਬੋਲੀ ਤੋਂ ਮਾਝਾ ਮਾਲਵਾ ਦੁਆਬਾ ਤਿੰਨੇ ਝਲਕਦੇ ਆ ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ ਹਾਂਜੀ ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ ਸਿੱਧਾ ਵੀ ਬੋਲ ਸਕਦੇ ਆ ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ ਮੇਰੇ ਨਾਲ ਲੋਕ ਜੁੜੇ ਨੇ ਮੇਰੇ ਜੋਕਸ ਤੋਂ ਹੱਸਦੇ ਨੇ ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ ਠੀਕ ਹੈ ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ ਸੋ ਮਾਝਾ ਮਾਲਵਾ ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ ਐਕਸੈਂਟ ਆਪਣੇ ਹੀ ਨੇ ਸਾਰੇ ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ ਮੈਂ ਵੇ ਲਹੂ ਪੀਣੇ ਆ ਵੇ ਟੁੱਟ ਪੈਣੇ ਆ ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ ਕੁੜੀਆਂ ਨਹੀਂ ਬੋਲਦੀਆਂ ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ ਬੈਕਵਰਡ ਨਹੀਂ ਹੈਗੇ ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ ਮੰਮੀ ਨੂੰ ਮਮ ਹੋ ਗਿਆ ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ ਮੁੰਡੇ ਵੀ ਮਾਰਦੇ ਕੁੜੀਆਂ ਹੁਣ ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ ਤੇ ਮੈਂ ਤਾਂ ਹੀ ਕਿਹਾ ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ ਹਾਂ ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ ਕੁੜੀਆਂ ਨਹੀਂ ਐਕਸੈਂਟ ਮਾਰਦੀਆਂ ਮੁੰਡੇ ਵੀ ਐਕਸੈਂਟ ਮਾਰਦੇ ਨੇ ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ ਅੰਦਰੋਂ ਅਸੀਂ ਪੂਰੇ ਪੰਜਾਬੀ ਆ ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ
ਕਿ ਸਾਡੀ ਬੋਲੀ ਇਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ, ਕਿ ਨਹੀਂ ਸਾਡਾ ਕੋਈ ਮਜ਼ਾਕ, ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਤੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ, ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਹੈ। ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ, ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਬਿਲਕੁਲ, ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਮੈਂ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ। ਜੀ,
ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਭ ਕੁਝ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ। ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਲੈ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹਦਾ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਫਿਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ। ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ। ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਆ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ। ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਮੈਂ ਕੁੜੀਆਂ ਵਾਲਦੀ ਆ। ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ,
ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਹੁਣ ਕੁੜੀਆਂ ਵਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਜੀ ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਹਾਂ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਇੱਥੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਹਾਂ ਬਹਿ ਜਾਓ। ਹਾਂ ਤੋਰ ਲੋ ਵੀ ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇੰਨਾ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ? ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ, ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ
ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਚੱਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਝ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਝ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤੇ ਗਾਂ ਜਾਇਆ ਕਰ। ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ। ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਸੇ ਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ। ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली किन्नी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੈਂਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ ਜੀ। ਤੇ ਮੇਰੇ ਹਸਬੈਂਡ ਨੇ
ਕਿਹਾ ਇੱਕੋ ਗੱਲ ਕਹੀ ਸੀ ਵੀ ਦੇਖ ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਤੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ ਸੋ ਜਿਹੜੇ ਗਲਤ ਕਮੈਂਟ ਕਰਦੇ ਆ ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ ਔਰਤ ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਆ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਆ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਦੇਖੋ ਸ਼ਾਇਦ ਮੈਂ ਵੀ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ। ਜੀ ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ
ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹਦਾ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ। ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ, ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ। ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਹੈ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ। ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ੍ਹ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੇ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ। ਜਾਂ ਮੈਨੂੰ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ
ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਆਜੋ ਚਾੜਿਓ ਆਜੋ ਭੈਣ ਜੀ ਆਹ ਸੀਟ ਖਾਲੀ ਆ ਆਪਣਾ ਇੱਥੇ ਬਹਿ ਜਾਓ। ਹਾਂ ਬਹਿ ਜਾਓ ਹਾਂ ਤੋਰ ਲਓ ਵੀ ਤੋਰ ਲਓ ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ। ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀਰ ਧੱਕਮ ਧੱਕਾ ਨਾ ਕਰੋ ਭੈਣ ਜੀ ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ ਦੋ ਨਾਮਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਉਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ। ਮੈਨੂੰ ਕਹਿੰਦਾ, ਅੱਛਾ ਦੱਸ
ਵੀ ਜੇ ਮੈਂ ਸਿੱਧੀ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਹੀ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਸਿੱਧਾ ਬੋਲੋ। ਸਿੱਧਾ ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ। ਜੀ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ, ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਹੈ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ, ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोल दिए ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली इन्नी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ। ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਮੈਂ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਮੈਂ ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ ਫਿਰਦੇ। ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ।
ਸੋ ਵੋਲਵੋ ਜੱਟੀ ਜੀ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਹੈ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਮੈਂ ਕੁੜੀਆਂ ਵੱਲਦੀ ਆ। ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ, ਵੀ ਤੁਸੀਂ ਵੀ ਸੁਧਰ ਜਾਓਵੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ-ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ। ਜਾਂ ਮੈਨੂੰ ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਭ ਕੁਝ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ, ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਬਹਿ ਜਾਓ। ਤੋਰ ਲੋ ਵੀ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇੰਨਾ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ। ਤੁਸੀਂ
ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ ਦੋ ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ? ਹਾਂਜੀ, ਮਾਸੀ ਜਦੋਂ ਅਸੀਂ ਸੀ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ, ਕੀ ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ, ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਵੀ ਪਤਾ ਨਹੀਂ ਕਿੱਥੇ, ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਕਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ 'ਚ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ, ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ। ਮੈਨੂੰ ਕਹਿੰਦਾ ਅੱਛਾ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ। ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਸੇ ਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ, ਮੈਂ
ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ, ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोल दिए ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किदां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ। ਸੋ ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ
ਸ਼ਾਇਦ ਮੈਂ ਵੀ ਹੁਣ ਤੱਕ ਮੈਂ ਵੀ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨਾਲ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਆ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ, ਉਹੀ ਚੀਜ਼ਾਂ ਕਰੋ ਜੀ। ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ। ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ ਤੇ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ। ਠੀਕ ਆ, ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵੀ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਜਾਣੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ, ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ, ਫਿਰ ਉਹਦਾ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਦੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਆ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਪਰ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ,
ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਤੜੰਗ ਕਰਕੇ ਤੇ ਉਹ ਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ। ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ ਜਾਂ ਤੁਸੀਂ ਹਾਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ ਮਤਲਬ, ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ। ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਫਿਰ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਨਾਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਜੀ। ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ। ਹਾਂ ਤੋਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ, ਆਜੋ ਆਜੋ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਹਾਂ ਬਹਿ ਜਾਓ। ਹਾਂ ਤੋਰ ਲੋ ਵੀ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ, ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਵਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀਗੇ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ। ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ
ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ, ਨਾਲ ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਵੀ ਪਤਾ ਨੀ ਕਿੱਥੇ, ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ, ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਕਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ ਦੱਸ ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ, ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਦਾਂ ਦੀਆਂ ਵੀਡੀਓ ਬਣਾਵਾਂ, ਇਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ। ਮੈਂ ਇੱਕ ਸਿੰਪਲ ਜੀ ਕੁੜੀ, ਇੱਕ ਆਪਣੇ ਪਰਿਵਾਰ 'ਚ ਰਹਿਣ ਵਾਲੀ, ਮੈਂ ਮੇਰੇ 2 ਬੇਟੇ ਨੇ ਤੇ ਮੈਂ ਉਹਨਾਂ ਦੇ ਨਾਲ, ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਛ ਆਪਣੇ ਲਈ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਛ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ, ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ, ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ, ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤੇ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ 'ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ 'ਚ ਮੈਂ ਵਿਆਹੀ ਆ। ਅੱਛਾ, ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ, ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ, ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ, ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ ਮੈਂ ਵੇ ਲਹੂ ਪੀਣੇ ਆ, ਵੇ ਟੁੱਟ ਪੈਣੇ ਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ 'ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਨਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ 'ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ,
ਕਿ ਸਾਡੀ ਬੋਲੀ ਇਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ, ਕਿ ਨਹੀਂ ਸਾਡਾ ਕੋਈ ਮਜ਼ਾਕ, ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी जो बोलती है दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। ਉਹਨਾਂ ਨੂੰ ਕਿੱਦਾਂ ਸਾਡੀ ਬੋਲੀ ਕਿੰਨੀ ਵਧੀਆ ਲੱਗਦੀ ਪਈ ਹੈ, ਇਟ ਮੀਨ ਸਾਡੀ ਬੋਲੀ ਸੋਹਣੀ ਆ ਜੀ। ਅੱਛਾ, ਇੱਕ ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ 'ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੰਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ ਜੀ। ਤੇ ਮੇਰੇ ਹਸਬੰਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ, ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਤੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ, ਸੋ ਜਿਹੜੇ ਗਲਤ ਕਮੈਂਟ ਕਰਦੇ ਆ ਮੈਂ ਉਹਨਾਂ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ, ਮੈਂ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਂਦੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਹਾਂ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ 'ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਹਾਂ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਹਾਂ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਹਾਂ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ 'ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ 4 ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ ਜੀ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ ਜੀ।
ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਊ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ ਜੀ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ, ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ, ਫਿਰ ਉਹਨਾਂ ਨੂੰ ਵੀ ਵਿੱਚ ਸਭ ਕੁਝ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ, ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ। ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ, ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ 'ਚ ਕਹਿੰਦੀ ਵੀ ਫੌਜੀ ਦਾ ਰਿਸ਼ਤਾ ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਉਣ ਨੂੰ, ਫਿਰ ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ? ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਤੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ ਕਿਤੇ ਹਿਸਾਬ ਨਹੀਂ, ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਹੈ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਆਪਾਂ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ, ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵੱਲਦੀ ਆ, ਮੈਂ ਕੁੜੀਆਂ ਵੱਲਦੀ ਆ। ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਹੈ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ ਸਾਡਾ, ਮਤਲਬ ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ, ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਹੁਣ
ਕੁੜੀਆਂ ਵਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਜਦੋਂ ਦੀ ਮੈਂ ਕਮੇਟੀ ਸਟਾਰਟ ਕੀਤੀ ਆ ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਹਿੰਦੀ ਚ ਬੋਲਦੀਆਂ ਨੇ, ਦੀਦੀ ਆਪਕੀ ਬੋਲੀ ਬਹੁਤ ਪਿਆਰੀ ਹੈ। ਅਬ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ, ਲੜੀਏ ਉਹਦੇ ਨਾਲ। ਮੈਂ ਤਾਂ ਅੱਗੇ ਇੱਕ ਵੀਡੀਓ ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤੇ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ। ਜੀ ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ। ਹਾਂ ਤੋਰ ਲੋ ਛੇਤੀ, ਅੱਗੇ ਕਵੇਲਾ ਹੋ ਗਿਆ, ਤੁਸੀਂ ਤੇ ਸ਼ਾਮਾਂ ਹੀ ਪਾਤੀਆਂ ਸਾਨੂੰ ਤੇ ਡੀਕ ਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਇੰਸਟਾਗ੍ਰਾਮ ਤੇ ਟਿਕਟੌਕ ਤੇ ਬਹੁਤ ਸਾਰੇ ਇਦਾਂ ਦੇ ਸਟਾਰ ਆ ਜਿਹੜੇ ਕਿ ਲਗਾਤਾਰ ਤੁਹਾਨੂੰ ਹਸਾਉਂਦੇ ਨੇ, ਤੁਹਾਡਾ ਐਂਟਰਟੇਨਮੈਂਟ ਕਰਦੇ ਨੇ ਤੇ ਨਾਲ ਹੀ ਨਾਲ ਤੁਹਾਡਾ ਜਿਹੜਾ ਮੈਂਟਲੀ ਸਟ੍ਰੈਸ ਹੈ ਉਹ ਆਪਣੇ ਜੋਕਸ ਨਾਲ ਜਾਂ ਆਪਣੀ ਜੋ ਗੱਲਾਂ ਬਾਤਾਂ ਨਾਲ ਉਹ ਘੱਟ ਕਰਦੇ ਆ। ਅੱਜ ਇਸੇ ਤਰ੍ਹਾਂ ਦੇ ਇੱਕ ਟਿਕਟੌਕ ਜਾਂ ਇੰਸਟਾਗ੍ਰਾਮ ਸਟਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਵੋਲਵੋ ਜੱਟੀ। ਹਾਂ ਨਹੀਂ ਆਜੋ ਚਾੜਿਓ ਭੈਣ ਜੀ, ਆਹ ਸੀਟ ਖਾਲੀ ਆ, ਇੱਥੇ ਬਹਿ ਜਾਓ। ਹਾਂ ਬਹਿ ਜਾਓ। ਹਾਂ ਤੋਰ ਲੋ ਵੀ, ਤੋਰ ਲੋ, ਬਸ ਚੜ ਗਈਆਂ। ਅੱਜ ਮੈਨੂੰ ਤਾਂ 2 ਸਾਲ ਹੋਏ ਨੇ ਵਿਆਹੀ ਆਈ ਨੂੰ, ਤੇ ਮੈਂ ਤਾਂ ਵੇਖਿਆ ਕਿਤੇ ਮੈਨੂੰ ਬੋਲਦੀ ਤੁਸੀਂ। ਕਿਤੇ ਮੈਂ ਤੁਹਾਨੂੰ ਕਦੀ ਕੋਈ ਗੱਲ ਆਖੀ ਹੋਵੇ, ਕਿਤੇ ਕੋਈ ਤੁਹਾਨੂੰ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਅੱਜ ਮੰਮੀ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਜਾ ਕੇ ਤਾਈ ਜੀ ਨੂੰ ਕਹਿ ਕੇ ਆ ਗੱਲ, ਤੇ ਤੇਰੀ ਤਾਈ ਜੀ ਮੰਨ ਲੈਂਦੇ ਨੇ। ਵੀਰ ਟਿਕਟ ਲੈ ਲਈ ਰਾਣੀ ਨੇ, ਆ ਮੇਰੇ ਨਾਲ ਇੱਕ ਆਈ ਆ ਭੈਣ, ਉਹਨੇ ਟਿਕਟ ਲੈ ਲਈ ਆ। ਓਏ ਹੋਏ ਨੀ ਧੱਕਮ ਧੱਕਾ ਨਾ ਕਰੋ ਭੈਣ ਜੀ, ਇਹਨਾਂ ਨਾ। ਵੋਲਵੋ ਜੱਟੀ ਦੇ ਨਾਮ ਨਾਲ ਇੰਸਟਾਗ੍ਰਾਮ ਤੇ ਇੱਕ ਵਾਰ ਇਹਨਾਂ ਨੇ ਪੂਰੀ ਧੂਮ ਮਚਾਈ ਹੋਈ ਹੈ। ਬਹੁਤ ਸਾਰੇ ਇਹਨਾਂ ਦੇ ਫਾਲੋਅਰ ਨੇ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਚਾਹਣ ਵਾਲੇ ਲੋਕ ਨੇ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਵੋਲਵੋ ਜੱਟੀ ਨੂੰ। ਹਾਂਜੀ ਵੋਲਵੋ ਜੀ, ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਆਸਟ੍ਰੇਲੀਆ ਤੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਥੈਂਕ ਯੂ ਸੋ ਮਚ। ਵੋਲਵੋ ਜੀ, ਤੁਸੀਂ 2 ਨਾਮਾਂ ਨਾਲ ਮਸ਼ਹੂਰ ਹੋ, ਇੱਕ ਵੋਲਵੋ ਜੱਟੀ ਤੇ ਦੂਜਾ ਮਾਸੀ ਦਾ ਜਿਹੜਾ ਕਰੈਕਟਰ ਹੈ। ਮਾਸੀ ਦਾ ਕਰੈਕਟਰ ਤੁਹਾਡਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਵੀ ਤੁਸੀਂ ਬੱਸ 'ਚ ਚੜ੍ਹਦੇ ਹੋ ਜਾਂ ਹੁਣ ਤਾਂ ਕਹਿੰਦੇ ਵੀ ਤੁਹਾਡੇ ਤੇ ਇੱਕ ਤਰ੍ਹਾਂ ਦਾ ਤੰਜ ਵੀ ਕੱਸਿਆ ਜਾਣ ਲੱਗਿਆ ਕਿ ਮਾਸੀ ਭਾਈ ਇੱਥੇ ਤਾਂ ਬੱਸ ਦਾ ਸਫ਼ਰ ਫ੍ਰੀ ਆ ਤੇ ਤੁਸੀਂ ਕਿਹੜੀਆਂ ਟਿਕਟਾਂ ਕਟਾਈ ਜਾਂਦੇ ਹੋ। ਹਾਂਜੀ ਮਾਸੀ, ਜਦੋਂ ਅਸੀਂ ਸੀ ਉਦੋਂ ਬੱਸਾਂ ਦੇ ਕਿਰਾਏ ਦੇ ਕੇ ਲੜ ਕੇ ਕਿਰਾਏ ਦੇ ਕੇ ਜਾਈਦਾ, ਕਿਉਂਕਿ ਮੈਂ ਹੁਣ ਇੰਗਲੈਂਡ 'ਚ ਰਹਿੰਦੀ ਆ। ਮੈਨੂੰ ਥੋੜਾ ਜਿਹਾ ਘੱਟ ਪਤਾ ਸੀਗਾ ਕਿ ਵੀ ਉੱਥੇ ਥੋੜੇ ਜਿਹੇ ਰੂਲ ਚੇਂਜ ਹੁੰਦੇ ਰਹਿੰਦੇ ਨੇ, ਕਿਉਂਕਿ ਨਵੀਆਂ ਸਰਕਾਰਾਂ ਆਉਂਦੀਆਂ ਨੇ ਤੇ ਨਵੇਂ ਰੂਲ ਆ ਜਾਂਦੇ ਨੇ। ਤੇ ਮਾਸੀ ਜਿਹੜੀ ਇੰਗਲੈਂਡ ਵਾਲੀ ਮਾਸੀ, ਜਿਹੜੀ ਦੇਸੀ ਮਾਸੀ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੂੰ ਨਹੀਂ ਪਤਾ ਸੀਗਾ ਕਿ ਆਧਾਰ ਕਾਰਡ ਤੇ ਫ੍ਰੀ ਆ। ਤੇ ਇਸ ਕਰਕੇ ਫਿਰ ਮਾਸੀ ਨੂੰ ਹੁਣ ਇਹਨਾਂ ਨੇ ਕਿਹਾ ਵੀ ਤੂੰ ਆਧਾਰ ਕਾਰਡ ਤੇ ਲੜਾਈਆਂ ਕਿਉਂ ਨਹੀਂ ਕਰਦੀ ਗੀ, ਉਹ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ। ਮੈਨੂੰ ਨਹੀਂ ਪਤਾ ਸੀਗਾ, ਹੁਣ ਮੈਂ ਅਗਲੀ ਵਾਰੀ ਬੱਸ ਤੇ ਚੜੂੰਗੀ ਤੇ ਫ੍ਰੀ ਵਾਲੀ ਤੇ ਚੜਾਂਗੀ। ਨਹੀਂ, ਥੋੜਾ ਜਿਹਾ ਕਰੈਕਟਰ ਚਾਹੋ ਨਾ, ਉਦਾਂ ਹੀ ਕਹੋਗੇ ਜੀ ਬੱਸ 'ਚ ਤਾਂ ਮੈਂ ਫ੍ਰੀ ਜਾਣਾ ਕਾਕਾ। ਹਾਂ ਪਤਾ ਕੀ ਗੱਲ ਆ, ਪਤਾ ਵੀਰ, ਮੈਂ ਸੋਚਿਆ ਵੀ ਚੱਲ ਜਾਨੀ ਆ ਬੱਸ ਤੇ, ਨਾਲ ਜਿਹੜੀ ਮੇਰੀ ਰਾਣੀ ਖੜੀ ਸੀਗੀ ਨਾਲ, ਜਿਹੜੀ ਮੈਂ ਕੁੜੀ ਲੈ ਕੇ ਗਈ ਸਾਂ, ਉਹ ਅੰਤਰੀ ਪਤਾ ਨੀ ਇੰਨਾ ਭੀੜ ਭੜੱਕਾ ਤੇ ਇੰਨਾ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਹੈ ਇਹ ਤਾਂ ਫ੍ਰੀ ਵਾਲੀਆਂ ਬੱਸਾਂ ਤਾਂ ਇੰਨਾ ਭਰਦੇ ਨੇ। ਤੇ ਜਦੋਂ ਉਹ ਬੱਸ ਭਰੀ ਤੇ ਉੱਥੇ ਭੀੜ ਭੜੱਕਾ, ਉੱਥੇ ਕੀ ਪਤਾ ਲੱਗਦਾ ਵੀ ਕੀ ਕਾਪੀਆਂ ਵਿਖਾਉਂਦੇ ਨੇ। ਮੈਨੂੰ ਲੱਗਾ ਖਰੇ ਸਾਰੇ ਟਿਕਟਾਂ ਘਟਾਉਂਦੇ ਨੇ, ਤੇ ਮੈਂ ਵੀ ਪੈਸੇ ਦੇ ਦਿੱਤੇ। ਤੇ ਹੁਣ ਮੈਂ ਅਗਲੀ ਵਾਰੀ ਲੜਾਂਗੀ ਨਾ ਉਹਦੇ ਨਾਲ ਵੀ ਤੁਸੀਂ ਲੁੱਟ ਮਚਾਈ ਆ ਕਿੱਡੀ। ਤੇ ਹੁਣ ਵੀਰ ਕੋਈ ਗੱਲ ਨਹੀਂ, ਹੁਣ ਮੈਨੂੰ 10 ਪੈਸੇ ਵਾਪਸ ਵੀ ਲੈਣੇ ਆਪਾਂ, ਜਿਹੜੇ ਟਿਕਟ ਦੇ ਉਹਨੇ ਧੱਕੇ ਨਾਲ ਕੱਟ ਦਿੱਤੀ ਆ, ਉਹਦੇ ਪੈਸੇ ਵਾਪਸ ਵੀ ਲੈਣੇ ਆ। ਇਹ ਤਾਂ ਮੈਂ ਲਵਾਂਗੀ, ਕਿਉਂ ਨਹੀਂ ਲਵਾਂਗੀ ਮੈਂ ਪੈਸੇ ਕਿਤੇ ਫ੍ਰੀ ਦੇ ਆਉਂਦੇ ਨੇ। ਇੰਨੀ ਮਿਹਨਤ ਕਰਕੇ ਸਾਡਾ ਬੰਦਾ ਕਮਾ ਕੇ ਲਿਆਂਦਾ ਪੈਸੇ, ਐਵੇਂ ਫ੍ਰੀ ਬੱਸਾਂ 'ਚ ਥੋੜੀ ਰੱਖੇ ਨੇ। ਜੀ ਬਿਲਕੁਲ। ਅੱਛਾ, ਇੱਕ ਨਾ ਚੀਜ਼ ਮਾਸੀ ਜੀ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇੱਦਾਂ ਦੀਆਂ ਵੀਡੀਓ ਬਣਾਵਾਂ, ਇੱਦਾਂ ਦੀਆਂ ਵੀਡੀਓ ਪਾਵਾਂ ਤਾਂ ਜੋ ਜਿਹੜੇ ਲੋਕ ਹੈ ਵੀ ਉਹ ਇਸ ਚੀਜ਼ ਨੂੰ ਪਸੰਦ ਕਰਨਗੇ? ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ, ਕੀ ਸੀਗਾ ਉਦੋਂ? ਦੇਖੋ ਜਰਨੀ ਤਾਂ ਪਤਾ ਨਹੀਂ ਕਿੱਦਾਂ ਸਟਾਰਟ ਹੋਈ ਹੈ, ਮੈਨੂੰ ਆਪ ਨਹੀਂ ਪਤਾਗਾ, ਪਰ ਮੈਂ ਜਿੱਦਾਂ ਸਟਾਰਟ ਕੀਤਾ ਸੀਗਾ, ਕਦੀ ਚੀਜ਼ਾਂ ਏਦਾਂ ਹੀ ਹੋ ਜਾਂਦੀਆਂ ਨੇ, ਅਚਾਨਕ ਹੀ ਹੋ ਜਾਂਦੀਆਂ। ਕਈ ਵਾਰੀ ਲੋਕ ਮਿਹਨਤ ਕਰਦੇ ਆ, ਲੋਕ ਸੋਚਦੇ, ਲੋਕ ਪਲਾਨ ਕਰਦੇ ਚੀਜ਼ਾਂ ਲਈ,
मैं एक सिंपल जी कुड़ी, एक अपने परिवार च रहने वाली, मैं अपने मेरे 2 बेटे ने ते मैं ਉਹਨਾਂ ਦੇ ਨਾਲ ਤੇ ਮੈਂ ਟਿਕਟੌਕ ਤੇ ਵੀਡੀਓਜ਼ ਦੇਖਦੀ ਸੀਗੀ, ਬਟ ਮੈਂ ਕੁਝ ਆਪਣੇ ਲਈ ਕੁਝ ਆਪਣਾ ਕੰਟੈਂਟ ਨਹੀਂ ਬਣਾਉਂਦੀ ਸੀਗੀ। ਪਰ ਅਚਾਨਕ ਹੀ ਮੈਂ ਬੋਲਿਆ ਤੇ ਲੋਕਾਂ ਨੂੰ ਬਹੁਤ ਪਸੰਦ ਆਇਆ ਕਿ ਤੇਰੀ ਲੈਂਗੁਏਜ ਬਹੁਤ ਪਿਆਰੀ ਆ, ਤੂੰ ਆਪਣੀ ਲੈਂਗੁਏਜ ਬੋਲ ਕੇ ਵੀਡੀਓ ਪਾਇਆ ਕਰੋ। ਤੇ ਮੈਂ ਹੌਲੀ ਸਟਾਰਟ ਕੀਤਾ। ਫਿਰ ਮੈਂ ਮਾਸੀ ਬਣੀ, ਕੁਝ ਮੇਰੇ ਭੈਣ ਭਰਾ ਜੁੜੇ ਸੀ ਮੇਰੇ ਨਾਲ ਟਿਕਟੌਕ ਤੇ, ਜਿਨ੍ਹਾਂ ਨੇ ਮੇਰੇ ਨਾਲ ਡਿਊਟ ਕਰਨੇ, ਅਸੀਂ ਸਟੋਰੀਆਂ ਬਣਾਉਣੀਆਂ ਤੇ ਉਹਨਾਂ ਦੇ ਨਾਲ ਮੈਂ ਜਰਨੀ ਉੱਥੋਂ ਸਟਾਰਟ ਕੀਤੀ। ਤੇ ਫਿਰ ਹੌਲੀ ਜਦੋਂ ਲੋਕਾਂ ਨੂੰ ਫਿਰ ਮੈਂ ਜਿਹੜੇ ਐਕਸੈਂਟ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਤਰੀਕਿਆਂ ਦੇ ਮੈਂ ਬੋਲ ਤੁਹਾਡੀ ਬੋਲੀ ਤੇ ਬੜੇ ਸਵਾਲ ਚੱਕੇ ਜਾਂਦੇ ਆ, ਕਮੈਂਟ ਤੁਹਾਡੀ ਬੋਲੀ ਤੇ ਬੜੇ ਆਉਂਦੇ ਆ ਕਿ ਤੁਹਾਡੀ ਜਿਹੜੀ ਬੋਲੀ ਆ ਉਹ ਇੱਕ ਨਹੀਂ ਰਹਿੰਦੀ। ਕਦੇ ਤੁਸੀਂ ਥੋੜਾ ਜਿਹਾ ਜਿਹੜਾ ਐਕਸੈਂਟ ਹੈ ਜਾਂ ਤੁਹਾਡਾ ਜਿਹੜਾ ਲਹਿਜਾ ਬੋਲਣ ਦਾ ਉਹ ਵੱਖਰਾ ਹੋ ਜਾਂਦਾ, ਚੇਂਜ ਹੋ ਜਾਂਦਾ, ਉਹ ਵੀ ਅੱਜ ਦਰਸ਼ਕਾਂ ਨੂੰ ਦੱਸ ਦਿਓ ਵੀ ਉਹਦਾ ਕਾਰਨ ਕੀ ਹੈ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਨਾ ਦੂਜਾ ਜਿਹੜੀ ਗੱਲ ਬੋਲਣੀ ਹੁੰਦੀ ਨਾ ਚੱਜ ਨਾਲ ਬੋਲਿਆ ਕਰੋ, ਸਿੱਧੀ ਬੋਲ ਕੇ ਤਾਂ ਗਾਂ ਜਾਇਆ ਕਰ, ਮੈਨੂੰ ਕਹਿੰਦਾ। ਅੱਛਾ। ਤੇ ਬਾਅਦ ਦੱਸ ਵੀ ਜੇ ਮੈਂ ਸਿੱਧੀ ਬੋਲ ਕੇ ਗਾਂ ਚੱਲ ਜੂੰਗੀ ਤਾਂ ਸਿੱਧੀ ਗੱਲ ਸੁਣਦਾ ਕੌਣ ਹੈ ਅੱਜ ਕੱਲ? ਸਹੀ ਗੱਲ ਹੈ, ਬਿਲਕੁਲ ਸਹੀ। ਸੁਣਦਾ ਕੋਈ ਨਹੀਂ ਨਾ। ਤੇ ਜਿਹੜੀਆਂ ਬੋਲੀਆਂ ਜਿਹੜੀ ਪੰਜਾਬੀ ਬੋਲੀ ਆ ਉਹ ਆਪਣੀ ਬੋਲੀ ਆ ਜੀ। ਮਾਝੇ ਦੀ ਮੇਰੀ ਮੰਮੀ ਆ, ਦੁਆਬੇ ਚ ਮੈਂ ਪੈਦਾ ਹੋਈ, ਦੁਆਬੇ ਮੇਰੇ ਮਤਲਬ ਡੈਡੀ ਮੇਰੇ, ਮੈਂ ਪੈਦਾ ਹੋਈ ਉੱਥੇ, ਤੇ ਮਾਲਵੇ ਚ ਮੈਂ ਵਿਆਹੀ ਆ। ਅੱਛਾ। ਹਾਂਜੀ, ਮਤਲਬ ਤੁਹਾਡੀ ਬੋਲੀ ਤੋਂ ਮਾਝਾ, ਮਾਲਵਾ, ਦੁਆਬਾ ਤਿੰਨੇ ਝਲਕਦੇ ਆ। ਤਿੰਨੇ ਬੋਲੀਆਂ ਦਾ ਜਿਹੜਾ ਭਾਸ਼ਾਵਾਂ ਦਾ ਰੰਗ ਆ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਗੱਲਬਾਤ ਦੇ ਵਿੱਚ ਦਿਸਦਾ। ਹਾਂਜੀ। ਸੋ ਮੈਨੂੰ ਕਹਿੰਦੇ ਨੇ ਕਿ ਤੁਸੀਂ ਸਿੱਧਾ ਬੋਲੋ। ਸਿੱਧਾ ਵੀ ਬੋਲ ਸਕਦੇ ਆ, ਪਰ ਸਿੱਧੇ ਤੇ ਕਿਹਨੇ ਹੱਸਣਾ ਨਹੀਂ। ਸੋ ਜਦੋਂ ਇੱਕ ਆਰਟਿਸਟ ਜਦੋਂ ਸੋਚਦਾ ਹੈ ਕਿ ਵੀ ਹਾਂ ਵੀ ਮੇਰੇ ਨਾਲ ਫੈਮਿਲੀ ਜੁੜੀ ਆ, ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਜੋਕਸ ਤੋਂ ਹੱਸਦੇ ਨੇ, ਤੇ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਜੇ ਹੁਣ ਕਪਿਲ ਸ਼ਰਮਾ ਤੇ ਆਪਣੀ ਭਾਰਤੀ ਨੂੰ ਲੈ ਲਓ, ਠੀਕ ਆ, ਉਹ ਆਪਣਾ ਇੱਕ ਮਜ਼ਾਕ ਬਣਾਉਂਦੇ ਨੇ ਤੇ ਫਿਰ ਹੀ ਜਾ ਕੇ ਲੋਕਾਂ ਨੂੰ ਹਾਸਾ ਆਉਂਦਾ ਆ ਜੀ। ਤੇ ਉਹ ਆਪਣੇ ਆਪ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਮਤਲਬ ਕੰਫਰਟ ਜ਼ੋਨ ਚੋਂ ਬਾਹਰ ਕੱਢਣਾ ਪੈਂਦਾ ਆ ਵੀ ਹਾਂਜੀ ਵੀ ਲੋਕ ਹੱਸਣ। ਸੋ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕਰਦੀ ਹਾਂ। ਸੋ ਮਾਝਾ, ਮਾਲਵਾ, ਦੁਆਬਾ ਜਿਹੜੀਆਂ ਬੋਲੀਆਂ ਸਾਰੀਆਂ ਹੀ ਆਪਣੀਆਂ ਨੇ, ਐਕਸੈਂਟ ਆਪਣੇ ਹੀ ਨੇ ਸਾਰੇ। ਸੋ ਸਲੈਂਗ ਨੂੰ ਥੋੜਾ ਜਿਹਾ ਮੈਂ ਜਦੋਂ ਸਟ੍ਰੈਚ ਕਰਕੇ ਬੋਲਦੀ ਹਾਂ ਤਾਂ ਲੋਕਾਂ ਨੂੰ ਉਹਦੇ ਵਿੱਚ ਹੱਸਣ ਦੇ ਮੈਂ ਵੇ ਲਹੂ ਪੀਣਿਆ, ਵੇ ਟੁੱਟ ਪੈਣਿਆ। ਸੋ ਇਦਾਂ ਦੇ ਜਿਹੜੇ ਵਰਡਸ ਨੇ ਅੱਜ ਕੱਲ ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨਹੀਂ ਬੋਲਦੀਆਂ, ਕੁੜੀਆਂ ਨੂੰ ਸ਼ਰਮ ਆਉਂਦੀ ਹੈ ਚੀਜ਼ ਬੋਲਣ ਚ ਕਿ ਸ਼ਾਇਦ ਅਸੀਂ ਮਤਲਬ ਥੋੜੀਆਂ ਜਿਹੀਆਂ ਮਤਲਬ ਬੈਕਵਰਡ ਲੱਗਦਾ। ਬੈਕਵਰਡ ਨਹੀਂ ਹੈਗੇ, ਇਹ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮਮ ਹੋ ਗਿਆ, ਡੈਡੀ ਨੂੰ ਜਾਂ ਬਾਪੂ ਡੈਡ ਹੋ ਗਿਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੁੜੀਆਂ ਜਿਹੜੇ ਐਦਾਂ ਦੇ ਮਤਲਬ ਇੱਕ ਸਟਾਈਲ ਦੇ ਨਾਲ ਬੋਲਦੀਆਂ? ਤੁਹਾਡਾ ਕੀ ਮੰਨਣਾ ਕਿ ਉਹ ਸਹੀ ਹੈ? ਮੈਨੂੰ ਜਿੱਥੋਂ ਤੱਕ ਲੱਗਦਾ ਹੈ ਵੀ ਸਟਾਈਲ ਤਾਂ ਸਾਰੇ ਮਾਰਦੇ, ਮੁੰਡੇ ਵੀ ਮਾਰਦੇ, ਕੁੜੀਆਂ ਵਾਲ ਦੀ ਗੱਲ ਨਾ ਕਰੋ ਕਿ ਕੁੜੀਆਂ ਨਾਲ ਲੜਾਉਂਦੇ ਜਾਂ ਮੈਨੂੰ। ਤੇ ਮੈਂ ਤਾਂ ਹੀ ਕਿਹਾ, ਮੈਨੂੰ ਪਤਾ ਵੀ ਤੁਹਾਨੂੰ ਕਮੈਂਟਸ ਆ ਜਾਣੇ ਇਹਦੇ ਵਿੱਚ। ਹਾਂ, ਤੇ ਇਸ ਕਰਕੇ ਤੁਸੀਂ ਮੈਨੂੰ ਪਸੰਦ ਹੈ ਹਰ ਥਾਂ ਤੇ। ਕੁੜੀਆਂ ਨਹੀਂ ਐਕਸੈਂਟ ਮਾਰਦੀਆਂ, ਮੁੰਡੇ ਵੀ ਐਕਸੈਂਟ ਮਾਰਦੇ ਨੇ। ਪਰ ਮੈਂ ਇਹ ਕਹੂੰਗੀ ਕਿ ਜਦੋਂ ਦੀ ਮੈਂ ਕਮੇਡੀ ਸਟਾਰਟ ਕੀਤੀ ਆ, ਮੈਨੂੰ ਕਮੈਂਟ ਦੇ ਵਿੱਚ ਆਉਂਦੇ ਕਿ ਅੰਦਰੋਂ ਅਸੀਂ ਸਾਰੇ ਪੰਜਾਬੀ ਆ, ਅੰਦਰੋਂ ਅਸੀਂ ਪੂਰੇ ਪੰਜਾਬੀ ਆ, ਪਰ ਅਸੀਂ ਸ਼ੋਅ ਕਰਨ ਚ ਥੋੜਾ ਜਿਹਾ ਝਿਜਕ ਜਾਂਦੇ ਆ ਕਿ ਨਹੀਂ ਸਾਡਾ ਕੋਈ ਮਜ਼ਾਕ ਉਡਾਊਗਾ ਕਿ ਸਾਡੀ ਬੋਲੀ ਏਦਾਂ ਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸਾਡੀ ਬੋਲੀ ਤੋਂ ਇਸ ਚੀਜ਼ ਤੋਂ ਝਿਕਣਾ ਚਾਹੀਦਾ, ਬੋਲਣ ਤੋਂ ਕਿ ਨਹੀਂ ਸਾਡਾ ਕੋਈ ਮਜ਼ਾਕ। ਸਾਨੂੰ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮਜ਼ਾਕ ਉਡਾਉਂਦਾ। ਮੈਨੂੰ ਹਿੰਦੀ ਵਾਲੇ ਵੀ ਕਮੈਂਟ ਆਉਂਦੇ ਨੇ, हिंदी च बोलती ने, दीदी आपकी बोली बहुत प्यारी है, आप बहुत अच्छा बोलते हो, बहुत प्यारा बोलते हो। उन्हां नूं किद्दां साडी बोली कितनी वधिया लगदी पई है, इट मीन साडी बोली सोहणी आ जी। अच्छा, एक ਜਿਹੜੇ ਨੈਗੇਟਿਵ ਕਮੈਂਟਸ ਕਰਦੇ ਨੇ, ਕਿਉਂਕਿ ਦੇਖੋ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਨੇ, ਕੋਈ ਸਰਾਹਨਾ ਵੀ ਕਰਦੇ ਨੇ, ਪਸੰਦ ਵੀ ਕਰਦੇ ਨੇ, ਕੰਪਲੀਮੈਂਟ ਵੀ ਦਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਡੀਮੋਰਲਾਈਜ਼ ਕਰਨ ਵਾਲੇ ਲੋਕ ਵੀ ਨੇ, ਜੋ ਤੁਹਾਡੀਆਂ ਵੀਡੀਓਜ਼ ਤੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਭੱਦੀ ਸ਼ਬਦਾਵਲੀ ਵਰਤਦੇ ਆ ਜਾਂ ਕੁਝ ਮਾੜਾ ਚੰਗਾ ਲਿਖਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਦੇ ਹੋ ਤੁਸੀਂ? ਉਹਨਾਂ ਨੂੰ ਕਿਸ ਤਰ੍ਹਾਂ ਨਾਲ ਡੀਲ ਕਰਦੇ ਹੋ? ਫਿਰ ਮੈਂ ਬਿੰਚ ਪਾ ਦੇਣੀ ਚੁੱਕ ਕੇ। ਅੱਛਾ ਜੀ, ਉਹਨਾਂ ਨੂੰ ਮੈਂ ਚੁੱਕ ਪਾ ਦੇਣੀ ਜੀ। ਪਹਿਲੀ ਗੱਲ ਤਾਂ ਮੈਂ ਜਦੋਂ ਪਹਿਲਾਂ ਮੈਂ ਵੀਡੀਓ ਬਣਾਈ ਆ, ਜਦੋਂ ਮੇਰੀ ਪਹਿਲੀ ਵੀਡੀਓ ਵਾਇਰਲ ਹੋਈ ਸੀ ਟਿਕਟੌਕ ਤੇ ਮੈਂ ਆਪਣੇ ਹਸਬੈਂਡ ਨੂੰ ਸ਼ੋਅ ਕੀਤਾ ਕਿ ਦੇਖੋ ਮੇਰੀ ਬੋਲੀ ਨੂੰ ਲੋਕ ਪਸੰਦ ਕਰ ਰਹੇ ਨੇ, ਮੈਨੂੰ ਬਹੁਤ ਵਿਊਜ਼ ਆ, ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਜਾਊਂਗੀ। ਤੇ ਮੇਰੇ ਹਸਬੈਂਡ ਨੇ ਕਿਹਾ, ਇੱਕੋ ਗੱਲ ਕਹੀ ਸੀ ਵੀ ਦੇਖ ਇਹ ਜਿਹੜੀ ਲਾਈਨ 'ਚ ਤੂੰ ਚੂਜ਼ ਕਰ ਰਹੀ ਆ, ਇਹ ਸੋਸ਼ਲ ਮੀਡੀਆ ਆ, ਇੱਥੇ ਤੈਨੂੰ ਚੰਗੇ ਮੰਦੇ ਲੋਕ ਮਿਲਣਗੇ, ਬਿਲਕੁਲ ਚੰਗੇ ਮੰਦੇ
ਕਰਨਗੇ। ਜੇ ਤੂੰ ਉਹਨਾਂ ਨੂੰ ਡੀਲ ਕਰ ਸਕਦੀ ਆ ਤਾਂ ਕਰ ਲਾ, ਜੇ ਨਹੀਂ ਕਰ ਸਕਦੀ ਤੇ ਫਿਰ ਆਰਾਮ ਨਾਲ ਬਹਿ ਜਾ। ਸੋ ਉਹਨਾਂ ਨੇ ਮੈਨੂੰ ਮੈਂਟਲੀ ਹਰ ਟਾਈਮ ਸਟਰੋਂਗ ਵੀ ਕੀਤਾ ਇਸ ਚੀਜ਼ ਵਾਸਤੇ ਕਿ ਤੈਨੂੰ ਸੋ ਜਿਹੜੇ ਗਲਤ ਕਮੈਂਟ ਕਰਦੇ ਆ ਮੈਂ ਉਹਨਾਂ ਨੂੰ ਪੋਜ਼ਿਟਿਵ ਵੇ ਚ ਲੈ ਕੇ ਆਉਣੀ ਆ। ਕਿਉਂ ਲੈ ਕੇ ਆਉਣੀ ਆ? ਕਿਉਂਕਿ ਇਹ ਗੱਲਾਂ ਦੋ ਹੀ ਨੇ, ਜਾਂ ਤੁਸੀਂ ਹੱਸ ਕੇ ਟਾਲ ਦਿਓ ਜਾਂ ਤੁਸੀਂ ਲੜ ਪੋ ਉਹਨਾਂ ਦੇ ਨਾਲ ਤੇ ਲੜ ਕੇ ਅੱਗੇ ਲੜਾਈ ਵਧਾ ਲਓ ਆਪਣੀ, ਜਿੱਦਾਂ ਵੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਬੇਸਿਕਲੀ ਜੇ ਸੋਚਦੀ ਆ ਵੀ ਲੜਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ। ਲੜੀਏ ਉਹਦੇ ਨਾਲ, ਮੈਂ ਤਾਂ ਅੱਗੇ ਇੱਕ ਵੀਡੀਓ 'ਚ ਵੀ ਕਿਹਾ ਸੀਗਾ ਵੀ ਲੜੀਏ ਮਰੀਏ ਕਿਹਦੇ ਨਾਲ, ਇੱਧਰ ਹੋਰ ਜੋਕਾਂ ਬਥੇਰੀਆਂ ਰੀਅਲ ਦੇ ਵਿੱਚ ਲੜਨ ਵਾਲੀਆਂ, ਉਹਨਾਂ ਨਾਲ ਸਾਡੇ ਕੋਲ ਲੜਿਆ ਨਹੀਂ ਜਾਂਦਾ। ਟਾਈਮ ਕਿਹਦੇ ਕੋਲ ਇੰਨਾ ਲੜਨ ਦਾ? ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰ ਲਓ। ਸੋ ਮੇਰਾ ਜੋ ਨੈਗੇਟਿਵ ਕਮੈਂਟ ਨੂੰ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਉਹਨੂੰ ਵਿਦ ਕਾਮੇਡੀ ਮਿਕਸ ਕਰਕੇ ਮੈਂ ਜਦੋਂ ਉਹਨਾਂ ਲੋਕਾਂ ਅੱਗੇ ਪੇਸ਼ ਕਰਦੀ ਤਾਂ ਲੋਕ ਉਸ ਚੀਜ਼ ਤੋਂ ਸਿੱਖਦੇ ਵੀ ਆ ਕਿ ਹਾਂਜੀ ਇਸ ਗੱਲ ਨੂੰ ਇਸ ਤਰੀਕੇ ਨਾਲ ਟਾਲਿਆ ਵੀ ਜਾ ਸਕਦਾ ਆ। ਬਿਲਕੁਲ ਤੁਹਾਡੀ ਜਿਹੜੀ ਇਹ ਬਹੁਤ ਅੱਛੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ ਤਾਂ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਤੇ ਕਈ ਲੋਕ ਇਸੇ ਕਰਕੇ ਆਪਣਾ ਕੋਈ ਟੈਲੈਂਟ ਨਹੀਂ ਦਿਖਾਉਂਦੇ ਜਾਂ ਆਪਣੀ ਪਰਫਾਰਮ ਨਹੀਂ ਕਰਦੇ ਕਿ ਉਹਨਾਂ ਨੂੰ ਨੈਗੇਟਿਵਿਟੀ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਜਾਂ ਉਹਨਾਂ ਲੋਕਾਂ ਦਾ ਸਾਹਮਣਾ ਕਰਨਾ ਪਊਗਾ ਜਿਹੜੇ ਉਹਨਾਂ ਨੂੰ ਡੀਮੋਰਲਾਈਜ਼ ਕਰਦੇ ਆ। ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੇ ਲੋਕ ਕਿਤੇ ਸਟ੍ਰੈਸ ਦੇ ਵਿੱਚ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਆਦਮੀ, ਔਰਤ, ਬੱਚੇ ਤੱਕ ਵੀ ਜਿਹੜੇ ਸਟ੍ਰੈਸ ਦੇ ਵਿੱਚ ਜਿਉ ਰਹੇ ਨੇ, ਸਟ੍ਰੈਸ ਦੇ ਵਿੱਚੋਂ ਕੱਢਣ ਦਾ ਬਹੁਤ ਵਧੀਆ ਜ਼ਰੀਆ ਇਹ ਕਾਮੇਡੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਰਹਿੰਦੇ ਨੇ ਜਾਂ ਕਿਸੇ ਪਰੇਸ਼ਾਨੀ ਦੇ ਵਿੱਚ ਨੇ? ਉਹਨਾਂ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ? ਜੀ, ਮੈਂ ਪਰਸਨਲੀ ਇੱਕ ਡਿਪਰੈਸ਼ਨ ਪੇਸ਼ੈਂਟ ਰਹਿ ਚੁੱਕੀ ਆ ਤੇ ਮੈਨੂੰ ਲੱਗਦਾ ਡਿਪਰੈਸ਼ਨ ਜੋਕ ਨਹੀਂ ਹੈਗਾ, ਡਿਪਰੈਸ਼ਨ ਵਾਕਈ ਰੀਅਲ ਚੀਜ਼ ਹੈ। ਅਗਰ ਮੇਰੀ ਕਾਮੇਡੀ ਦੇ ਨਾਲ ਲੋਕ ਬਹੁਤ ਜੁੜੇ ਨੇ, ਮੈਨੂੰ ਹਜ਼ਾਰਾਂ ਮੈਸੇजेस ਆਉਂਦੇ ਨੇ ਕਿ ਦੀਦੀ ਅਸੀਂ ਬਹੁਤ ਡਿਪਰੈਸ਼ਨ ਚ ਆ ਜਾਂ ਅਸੀਂ ਬੜੇ ਅਪਸੈਟ ਰਹਿੰਦੇ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਭਾਵੇਂ 2 ਮਿੰਟ ਲਈ ਭਾਵੇਂ 4 ਮਿੰਟ ਲਈ ਆਪਣਾ ਦੁੱਖ ਭੁੱਲ ਜਾਂਦੇ ਆ। ਤਾਂ ਮੈਂ ਬੜਾ ਲੱਕੀ ਫੀਲ ਕਰਦੀ ਆ ਕਿ ਮੇਰੀਆਂ ਵੀਡੀਓਜ਼ ਉਹਨਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ, ਉਹਨਾਂ ਲੋਕਾਂ ਦਾ ਦਿਨ ਬਣਾ ਰਹੀਆਂ ਨੇ ਜਿਹੜੇ ਲੋਕ ਡਿਪਰੈਸ਼ਨ ਚ ਨੇ ਜਾਂ ਇਕੱਲਾਪਨ ਫੀਲ ਕਰਦੇ ਨੇ। ਸੋ ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਦੇਖੋ, ਸ਼ਾਇਦ ਮੈਂ ਵੀ ਹੁਣ ਤੱਕ ਚਾਰ ਦੀਵਾਰੀ ਦੇ ਅੰਦਰ ਹੀ ਆਪਣੇ ਆਪ ਨੂੰ ਘੁੱਟ ਰਹੀ ਹੁੰਦੀ ਜੇ ਸੋਸ਼ਲ ਮੀਡੀਆ ਮੈਨੂੰ ਇੱਕ ਚਾਂਸ, ਇਹ ਪਲੇਟਫਾਰਮ ਮੈਨੂੰ ਇੱਕ ਚਾਂਸ ਨਾ ਦਿੰਦਾ। ਠੀਕ ਹੈ, ਜਿੰਨਾ ਭੈਣ ਭਰਾਵਾਂ ਨਾਲ ਮੈਂ ਜਰਨੀ ਸਟਾਰਟ ਕੀਤੀ ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਇੱਥੋਂ ਤੱਕ ਪਹੁੰਚੀ। ਤੇ ਮੈਂ ਇਹ ਸੋਚਦੀ ਹਾਂ ਕਿ ਤੁਸੀਂ ਕਦੀ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ, ਆਪਣੇ ਆਪ ਨੂੰ ਇਕੱਲੇ ਨਾ ਸਮਝੋ। ਕੋਸ਼ਿਸ਼ ਕਰੋ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਚੀਜ਼ ਕਰੋ, ਕਿਉਂਕਿ ਦੁਨੀਆ ਨੇ ਤੁਹਾਨੂੰ ਚੰਗਾ ਮਾੜਾ ਕਹਿਣਾ ਹੀ ਆ, ਦੁਨੀਆ ਦਾ ਤਾਂ ਕੰਮ ਆ ਕਹਿਣਾ। ਠੀਕ ਹੈ, ਸੋ ਮੇਰੀਆਂ ਵੀਡੀਓ ਨਾਲ ਜੇ ਤੁਸੀਂ ਹੱਸ ਰਹੇ ਆ, ਖੁਸ਼ ਰਹਿ ਰਹੇ ਆ, ਤੇ ਬਾਕੀ ਚੀਜ਼ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਪਲੇਟਫਾਰਮ, ਉਹਦੇ ਉੱਪਰ ਤੁਹਾਨੂੰ ਨੈਗੇਟਿਵਿਟੀ ਐਂਡ ਪੋਜ਼ਿਟਿਵਿਟੀ ਦੋਨੋਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਨੈਗੇਟਿਵਿਟੀ ਨੂੰ ਦੇਖਣਾ ਜਾਂ ਪੋਜ਼ਿਟਿਵਿਟੀ ਨੂੰ ਦੇਖਣਾ। ਸੋ ਇੱਕ ਸੋਸ਼ਲ ਮੀਡੀਆ ਨੂੰ ਇੱਕ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਆਪਣੀ ਲਾਈਫ ਨੂੰ ਅੱਗੇ ਮੂਵ ਜ਼ਰੂਰ ਕਰੋ। ਮੇਰੇ ਖਿਆਲ ਨਾਲ ਮੈਂ ਇੰਨਾ ਜ਼ਿਆਦਾ ਤਾਂ ਮੈਂ ਕੋਈ ਮੈਡੀਕਲੀ ਟ੍ਰੇਨਡ ਤਾਂ ਨਹੀਂ ਹੈਗੀ, ਬਟ ਜੋ ਚੀਜ਼ਾਂ ਮੇਰੀਆਂ ਐਕਸਪੀਰੀਅੰਸ ਮੈਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਬਹੁਤ ਵਧੀਆ ਵੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਆ, ਆਪਣੇ ਬਾਰੇ ਤੁਸੀਂ ਗੱਲ ਕਰਦੇ ਆ ਕਿ ਹਾਂਜੀ ਮੈਨੂੰ ਆਹ ਚੰਗਾ ਲੱਗਦਾ ਆ, ਜੋ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ ਨੇ ਨਾ ਉਹੀ ਚੀਜ਼ਾਂ ਕਰੋ। ਜੀ, ਮਾਸੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਪਲਾਨ ਕੀ ਨੇ, ਜਾਂ ਵੋਲਵੋ ਜੱਟੀ ਕਿਸ ਤਰ੍ਹਾਂ ਦੇ ਕੰਟੈਂਟ ਲੈ ਕੇ ਆ ਰਹੀ ਆ? ਤੁਹਾਡੇ ਚਾਹਣ ਵਾਲੇ, ਤੁਹਾਨੂੰ ਦੇਖਣ ਵਾਲੇ ਜਿਹੜੇ ਤੁਹਾਡੀਆਂ ਵੀਡੀਓਜ਼ ਪਸੰਦ ਕਰਦੇ ਆ, ਉਹ ਜਾਣਨਾ ਜ਼ਰੂਰ ਚਾਹਣਗੇ ਕਿ ਅੱਗੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹਾਸਾ ਠੱਠਾ ਜਿਹੜਾ ਸੁਣਨ ਨੂੰ ਮਿਲੂਗਾ, ਕਿਸ ਤਰੀਕੇ ਦੀਆਂ ਵੀਡੀਓਜ਼ ਮਿਲਣਗੀਆਂ ਉਹਨਾਂ ਨੂੰ? ਮੈਨੂੰ ਆਲਰੇਡੀ ਕਮੈਂਟ ਆਉਂਦੇ ਨੇ ਉੱਥੇ ਵੀ ਮਾਸੀ ਤੂੰ 3 ਦਿਨ ਹੋ ਗਏ ਬੱਸ ਤੇ ਟੰਗੀ ਹੋਈ ਆ, ਵੇ ਲਓ ਪੀੜਿਓ ਇੱਕ ਐਪੀਸੋਡ ਆਉਂਦਾ ਹੁੰਦਾ, ਇੱਕ ਐਪੀਸੋਡ ਨਾਲ ਵੀਡੀਓ ਪੈਂਦੀ ਆ, ਰੋਜ਼ ਮੈਂ 4 ਐਪੀਸੋਡ ਇਕੱਠੇ ਥੋੜੀ ਪਾ ਸਕਦੀ ਆ, ਥੋੜਾ ਵੇਟ ਕਰੋ। ਤੇ ਹੁਣ ਮਾਸੀ ਹਜੇ ਬੱਸ 'ਚ ਚੜੀ ਹੋਈ ਆ, ਮਾਸੀ ਨੇ ਹਜੇ ਜੁੰਡੇ ਪੱਟਣੇ ਨੇ ਲੋਕਾਂ ਦੇ। ਇੱਕ ਤਾਂ ਮੇਰੀ ਟਿਕਟ ਲੱਗ ਗਈ ਉੱਥੇ, ਉਹ ਪੈਸੇ ਬਣਾਉਣੇ ਨੇ, ਠੀਕ ਆ। ਫਿਰ ਮਾਸੀ ਜਿਹੜੀ ਆ, ਮਾਸੀ ਨੂੰ ਫਿਰ ਕਮੈਂਟ ਵੀ ਕਰਦੇ ਨੇ, ਫਿਰ ਉਹਦੇ ਵਿੱਚ ਵੋਲਵੋ ਜੱਟੀ ਜਿਹੜੀ ਆ ਉਹਦਾ ਰੂਪ ਧਾਰ ਲੈਂਦੀ ਆ। ਫਿਰ ਉਹਨਾਂ ਨੂੰ ਵਿੱਚ ਸਬਕ ਸਿਖਾਉਣਾ ਪੈਂਦਾ, ਜਿਹੜੇ ਵਿੱਚ ਆਣ ਕੇ ਨਾ ਛਲਾਰੂ ਦੇ ਵਿੱਚ ਤੁਰੇ ਫਿਰਦੇ ਨੇ ਐਵੇਂ ਵਾਧੂ ਜੀ। ਮਾਸੀ ਨੇ ਰਿਸ਼ਤੇ ਵੀ ਕਰਾਉਣ ਦਾ ਕੰਮ ਸ਼ੁਰੂ ਕਰਿਆ ਸੀ, ਇੱਕ ਫੌਜੀ ਦਾ ਰਿਸ਼ਤਾ ਵੀ ਆਇਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ ਥੋੜਾ ਜਿਹਾ। ਫੌਜੀ ਦਾ ਰਿਸ਼ਤਾ ਸ਼ੁਰੂ ਕੀਤਾ ਸੀ ਵੀਰ, ਤੇ ਫੌਜੀ ਦੇ ਲਾਂਭੇ ਬੜੇ ਆ ਗਏ ਵਿੱਚ। ਕਹਿੰਦੀਆਂ ਨਾ ਜਿਹੜੀਆਂ ਫੌਜਣਾ ਸੀ ਉਹ ਕਹਿੰਦੀਆਂ ਨਹੀਂ ਸਾਡਾ ਫੌਜੀ ਵਧੀਆ ਨਹੀਂ ਹੈਗਾ, ਐਵੇਂ ਫੌਜੀ ਦੇ ਚੱਕਰ 'ਚ ਫਸ ਜਾ ਜੇ। ਇੱਕ ਪਾਸੇ ਕਹਿੰਦੇ ਫੌਜੀਆਂ ਨੇ ਹੁਣ ਤੁਹਾਨੂੰ, ਫੌਜੀਆਂ ਨੇ ਤੁਹਾਡੀ ਰੇਲ ਬਣਾ ਦੇਣੀ ਆ, ਤੁਸੀਂ ਸਿੱਧਾ ਸ਼ਰੇਆਮ ਫੌਜੀਆਂ ਨੂੰ ਨਿੰਦੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ।
ਐ ਨਹੀਂ ਕੁਛ ਕਹਿੰਦੀ, ਮੈਂ ਤਾਂ ਤੁਰੀ ਸਾਂ, ਮੈਂ ਤਾਂ ਝੋਲਾ ਲੈ ਕੇ ਤੁਰੀ ਸਾਂ ਕਿ ਹਾਂ ਮੈਂ ਚਾਹਨੀ ਆ ਫੌਜੀ ਦਾ ਰਿਸ਼ਤਾ ਲੱਭ ਕੇ ਤੇ ਚੱਲ ਕਿਸੇ ਕੁੜੀ ਨਾਲ ਕਰਾਉਣੀ ਆ। ਹੁਣ ਅੱਗੋਂ ਕੁੜੀ ਨੇ ਮੰਨੀ, ਉਹ ਕਹਿੰਦੀ ਨਹੀਂ। ਇੱਕ ਕੁੜੀ ਨੇ ਸਿਆਪਾ ਪਾਇਆ, ਕਹਿੰਦੀ ਮੈਂ ਫੌਜਣ ਆ ਫੌਜੀ ਮੇਰਾ ਬੜਾ ਤੰਗ ਕਰਦਾ, ਤੇ ਮੈਂ ਨਹੀਂ ਕਹਿੰਦੀ, ਤੇ ਮੈਂ ਨਹੀਂ ਤੁਹਾਨੂੰ ਇਸ ਪੱਖ ਚ ਕਹਿੰਦੀ ਫੌਜੀ ਦਾ ਰਿਸ਼ਤਾ ਨਹੀਂ, ਕਰਾਓ। ਇੱਕ ਕੁੜੀ ਦੀ ਹੋਰ ਵੀ ਆਈ ਸੀ, ਉਹ ਕਹਿੰਦੀ ਮੈਂ ਵਿਆਹ ਹੀ ਫੌਜੀ ਨਾਲ ਕਰਾਉਣਾ, ਮੈਨੂੰ ਫੌਜੀ ਲੱਭ ਕੇ ਦਿਓ। ਤੇ ਬੈਠੇ ਨਾ ਥੱਲੇ 4-5 ਵਿਚੋਲੇ ਉਹਨੂੰ ਦੱਸਣ ਨੂੰ, ਉਹ ਕਰਾਂ ਉਹਨੂੰ। ਫਿਰ ਉਹ ਤਾਂ ਹੁਣ ਆਨਲਾਈਨ ਸਿਸਟਮ ਇੰਨਾ ਹੋ ਗਿਆ ਆ, ਫਿਰ ਵੀ ਮਾਸੀ ਬਥੇਰੇ ਧੱਕੇ ਖਾਂਦੇ ਹੀ ਟੈਂਪੂਆਂ 'ਚ ਤੇ ਬੱਸਾਂ 'ਚ, ਕੀ ਕਰੀਏ। ਕੋਈ ਮਾਸੀ ਦਾ ਰਿਸ਼ਤਾ ਸਿਰੇ ਚੜਿਆ ਕਿ ਇਕੱਲੇ ਧੱਕੇ ਹੀ ਖਾਦੇ ਆ ਹੁਣ ਤਾਈਂ? ਹਾਂ ਟਿਕਟੌਕ ਤੇ ਬੜੇ ਰਿਸ਼ਤੇ ਕਰਾਏ ਸੀ ਅਸੀਂ। ਹਾਂ, ਐਵੇਂ ਕਾ ਤੂੰ ਸਮਝਦੇ ਜੇ? ਮੈਨੂੰ ਲੱਗਦਾ ਨਹੀਂ। ਮਾਸੀ ਨੂੰ ਜਿਹੜੀ ਛਾਪ ਪਈ ਆ, ਛਾਪ ਤਾਂ ਵਿਖਾ ਦਿਓ ਵੀ ਕਿਹੜੀ ਛਾਪ ਮਾਸੀ ਨੂੰ ਪੈ ਗਈ ਹੈ ਜਿਹੜੇ ਰਿਸ਼ਤੇ ਸਿਰੇ ਚੜਾਏ ਆ। ਵੀਰ ਚੋਰੀ ਬੜੀ ਵੱਧ ਗਈ ਆ, ਛਾਪ ਰੱਖੀ ਆ, ਐਵੇਂ ਥੋੜੀ ਨਾ ਪਾ ਕੇ ਤੁਰ ਸਕਦੇ ਆ। ਚੋਰੀ ਚਕਾਰੀ ਤੇ ਇੰਨੀ ਵਧੀ ਹੋਈ ਹੈ, ਕਿਤੇ ਹਿਸਾਬ ਨਹੀਂ। ਕੋਈ ਨਕਲੀ ਨਹੀਂ ਵੇਂਦਾ, ਕੋਈ ਅਸਲੀ ਕੰਨ ਲਾ ਕੇ ਲੈ ਜਾਂਦੇ ਨੇ, ਵੱਢ ਕੇ ਲੈ ਜਾਂਦੇ ਨੇ ਬੰਦੇ ਨੂੰ ਬਸ। ਸੋ ਵੋਲਵੋ ਜੱਟੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਕਿਉਂਕਿ ਇੰਗਲੈਂਡ ਵਾਲਿਆਂ ਦਾ ਜਿਹੜਾ ਟਾਈਮ ਹੈ ਉਹ ਵੀ ਪਾਉਂਡਾਂ ਦੇ ਵਿੱਚ ਵਿਕਦਾ ਹੈ, ਪਾਉਂਡਾਂ ਦੇ ਵਿੱਚ ਚੱਲਦਾ ਹੈ। ਸੋ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਤੁਹਾਨੂੰ ਜਿਹੜੀ ਹੈ ਤੁਹਾਡੀ ਇੰਪੋਰਟੈਂਸ ਦੇਖ ਕੇ, ਤੁਹਾਡੀ ਪ੍ਰੇਜ਼ ਦੇਖ ਕੇ, ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡਾ ਜਿਹੜਾ ਉੱਚਾ ਕੱਦ ਦੇਖ ਕੇ ਤੁਹਾਡੇ ਨਾਲ ਸੰਪਰਕ ਕੀਤਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਥੈਂਕ ਯੂ ਸੋ ਮਚ। ਕੋਈ ਚੱਕਰ ਨਹੀਂ ਆ, ਤੁਸੀਂ ਇੰਗਲੈਂਡ ਵਾਲੇ ਬਹੁਤ ਵੱਡੇ ਦਿਲ ਦੇ ਨੇ, ਕੋਈ ਚੱਕਰ ਨਹੀਂ ਹੈਗੇ, ਤੇ ਆਪਾਂ ਪੰਜਾਬੀ ਆ, ਪਰ ਜਿੱਥੇ ਮਰਜ਼ੀ ਵਸ ਜੀਏ। ਤੇ ਤੁਸੀਂ ਮੈਨੂੰ ਮੈਸੇਜ ਕੀਤਾ, ਤੇ ਤੁਸੀਂ ਪਹਿਲੇ ਆ ਜਿਨ੍ਹਾਂ ਨੂੰ ਮੈਂ ਰਿਸਪੌਂਸ ਕੀਤਾ ਕਿ ਹਾਂਜੀ ਮੈਨੂੰ ਗੱਲਬਾਤ ਕਰਨੀ ਚਾਹੀਦੀ ਆ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ। ਅੱਛਾ, ਇੱਕ ਲਾਸਟ ਸਵਾਲ ਮੈਂ ਜ਼ਰੂਰ ਕਰੂੰਗਾ। ਉਹਨਾਂ ਕੁੜੀਆਂ ਨੂੰ ਕੀ ਕਹੋਗੇ ਜਿਹੜੀਆਂ ਕੁੜੀਆਂ ਹਜੇ ਟਿਕਟੌਕ ਤੇ ਸਟਾਰ ਬਣਨਾ ਚਾਹੁੰਦੀਆਂ, ਜਾਂ ਜਿਵੇਂ ਕਰੈਕਟਰ ਦੇ ਵਿੱਚ ਨਹੀਂ ਆਉਂਦੀਆਂ, ਕਈ ਵਾਰੀ ਜਿਵੇਂ ਕਹਿੰਦਾ ਕੋਈ ਡਾਂਸ ਦੀਆਂ ਵੀਡੀਓਜ਼ ਜਾਂ ਇਦਾਂ ਦੀਆਂ ਵੀਡੀਓਜ਼ ਪਾਉਂਦੇ, ਉਹਦੇ ਤੇ ਨੈਗੇਟਿਵ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਪਸੰਦ ਨੇ ਜਾਣ ਕੇ, ਮੈਂ ਕੁੜੀਆਂ ਵਾਲਦੀ ਆ, ਕੁੜੀਆਂ ਨੂੰ ਜੀਣ ਦਿਓ, ਲਹੂ ਪੀਣਿਓ, ਕੁੜੀਆਂ ਨੂੰ ਜੀਣ ਦਿਓ, ਜੋ ਜੀ ਕਰਦਾ ਕੁੜੀਆਂ ਦਾ। ਮੈਂ ਬਸ ਕੁੜੀਆਂ ਨੂੰ ਇੱਕੋ ਮੈਸੇਜ ਕਰਨਾ ਚਾਹੁੰਦੀ ਆ ਵੀ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗ ਧੜੰਗ ਕਰਕੇ ਤੇ ਉਹੀ ਉਦਾਂ ਹੀ ਲਾਈਕ ਲੂਇਕ ਜੇ ਲੈਣੇ ਨੇ ਜਾਂ ਵਿਊ ਲੈਣੇ ਨੇ, ਕੋਈ ਚੰਗਾ ਵੀ ਕਰ ਸਕਦੀਆਂ ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆ ਸਕਦੀਆਂ ਆ। ਜ਼ਰੂਰੀ ਨਹੀਂ ਤੁਸੀਂ ਕਾਮੇਡੀ ਕਰਨੀ ਆ, ਜਾਂ ਤੁਸੀਂ ਗਿੱਧਾ ਭੰਗੜਾ ਸਾਡਾ ਚਲੋ ਪੰਜਾਬੀ ਕਲਚਰ ਦੇ ਨਾਲ ਸਾਡੇ ਰਿਲੇਟ ਕਰਦਾ ਆ, ਸਾਡਾ ਮਤਲਬ, ਤੇ ਤੁਸੀਂ ਉਹ ਕਰ ਸਕਦੀਆਂ। ਪਰ ਜੇ ਤੁਸੀਂ ਕਹੋ ਕਿ ਅਸੀਂ ਤਾਂ ਛੋਟੇ ਕੱਪੜੇ ਵਾਲੇ, ਛੋਟੇ ਕੱਪੜਿਆਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਛੋਟੇ ਕੱਪੜਿਆਂ ਦੀ ਕਿ ਤੁਹਾਨੂੰ ਕੋਈ ਮਨਾ ਕਰਦਾ ਕੋਈ ਕੱਪੜੇ ਛੋਟੇ ਪਾਉਣ ਤੋਂ, ਪਰ ਤੁਸੀਂ ਜਿਸ ਤਰੀਕੇ ਨਾਲ ਵੀਡੀਓਜ਼ 'ਚ ਸ਼ੋਅ ਕਰਦੇ ਆ ਨਾ, ਉਸ ਤਰੀਕੇ ਤੋਂ ਥੋੜਾ ਜਿਹਾ ਘਰ ਪਰਿਵਾਰ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਕਰਦੇ ਨੇ, ਘਰ ਦੇ ਵੀ ਫੈਮਿਲੀ ਵਿੱਚ ਦੇਖ ਕੇ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਬੈਠ ਕੇ। ਸੋ ਮੈਂ ਤੁਹਾਨੂੰ ਇਹੀ ਮੈਸੇਜ ਦਊਂਗੀ ਕਿ ਮੇਰੀਆਂ ਭੈਣਾਂ ਥੋੜਾ ਜਿਹਾ ਧਿਆਨ ਨਾਲ ਸੋਸ਼ਲ ਮੀਡੀਆ ਨੂੰ ਯੂਜ਼ ਕਰੋ, ਕਿਉਂਕਿ ਇੱਥੇ ਚੰਗੇ ਮਾੜੇ ਲੋਕ ਤੁਹਾਨੂੰ ਕਮੈਂਟ ਕਰਦੇ ਨੇ। ਸਾਨੂੰ ਵੀ ਚੰਗਾ ਨਹੀਂ ਲੱਗਦਾ ਦੇਖ ਕੇ ਕਿ ਸਾਡੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਗਲਤ ਕਮੈਂਟ ਕਰਦੇ ਨੇ। ਵੀ ਤੁਸੀਂ ਵੀ ਸੁਧਰ ਜਾਓਗੇ, ਨਾ ਕਮੈਂਟ ਕਰਿਆ ਕਰੋ, ਹਟ ਜਾਓ। ਸ਼ੁਕਰੀਆ ਵੋਲਵੋ ਜੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸ਼ੁਕਰੀਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਅੱਜ ਕੱਲ ਕੁੜੀਆਂ ਤੇ ਇਹ ਵੀ ਕਹਿੰਦੀਆਂ ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਜਿਹੜਾ ਸਤਿ ਸ਼੍ਰੀ ਅਕਾਲ ਹੋ ਗਿਆ, ਮੰਮੀ ਨੂੰ ਮੌਮ ਹੋ